सतनाम करता पुरख निर्भउ निर्वैर अकाल मूरत अजूनी सैभं गुर प्रसाद जप आदि सच जुगाद सच सच नानक होसी भी सच बहुत जन्म बिछुरे थे माधव एहो जन्म तुम्हारे लिखे कह रविदास आस लग जीवो चिर भयो दर्शन देखे कहाँ बुद्ध प्रभु तुच्छ हमारी वर्ण सके महिमा जो तिहारी हम न सकत कर सिफत तुम्हारी आप ले हो तुम कथा सुधारी मत मंद अजान आप हो कछु न जानदा सतगुर मेहरबान अपना जस करवा मत मंद जान आप हो कछु न जानदा सतगुर मेहरवान अपना जस करवा जाइए तहा सुहेले कर कृपा प्रभ मेले हर गुण गाव हो सदा सुभाई मन चिंदे सगले फल पाव हो जी के संग सहाई रहाओ नारायण प्राण आधारा हम संत जनारे नारा पदत पुनीत कर लीने कर कृपा हर जस दीने पार ब्रह्म करे प्रत पाला सद जी संग रखवाला हर दिन रैन कीर्तन गाइए बहुड़ न जोनी पाइए जिस देव पुरख विधाता हर रस दिन ही जाता जम कंकर नेड़ न आया सुख नानक सरणी पाया सोरठ महला पंजवा गुरपुरे चरणी लाया हर संग सहाई पाया वाहे गुरु जी का खालसा वाहे गुरु जी की फतेह।
परम सन्मान योग सतगुरां दी साजी नवाजी गुरु रूप गुरु खालसा गुरु संगत जीओ आपां सरबत गुरसिख संगतां परमात्मा वाहिगुरु जी दी अपार किरपा रहमत बख्शिश नूं प्राप्त करदिआं होइआं साहिब श्री गुरु ग्रंथ साहिब महाराज जी दी पावन पवित्र हजूरी दे अंदर महान भगत तपस्वी तत्वेते महात्मा भगत रविदास जी दे जन्म दिहाड़े दी खुशी नूं मनाउण दे लई एकत्रित हो रहे हां जिस दे अंदर परसों रोज तो लै करके धुर की बाणी आई तिन सगली चिंत मिटाई जी दे श्री अखंड पाठ प्रकाश करवाए गए सन अज भोग तो उपरंत गुरु घर दे सत्कार योग कीर्तनिया वालों गुरु का हर जस जिस नूं गुरबाणी दे अंदर इस प्रकार बयान किया है कलयुग मह कीर्तन प्रधाना गुरमुख जपिए लाए ध्याना पावन पवित्र गुरु की बाणी दा बसंत की वार दा पावन कीर्तन श्रवण करना किया है हुण जो अज पावन पवित्र साहिब श्री गुरु ग्रंथ साहिब महाराज जी ने साडे ताई साडे कलयुगी जीवां दे उधार दे लई जो पावन पवित्र हुक्मनामे दी बख्शिश कीती है उस दी पावन विचार दे नाल नाल भगत रविदास जी दे पावन जीवन दे उपर भी आपां झात पाउण दी कोशिश करनी है भगत जी दा बहुत बेमिसाल और बेबयान करन वाला जीवन है जिस दे विच्चों आपां कुछ जीवन दे अंश रात दे दीवान दे अंदर श्रवण कीते सन कि किस प्रकार भगत रविदास जी ने कांशी बनारस विखे उन्हां दे नाल ईरखा करना कीती क्योंकि जेड़ा समय दा हुकूमत जेड़ा राज सी वह पंडित ब्राह्मणा दा सी वह कदे भी ये चीज़ नहीं चाहते सन कि साढ़े हुंदियां कोई होर किसी की पूजा होवे किसी की मनोमनौत होवे इसलिए सब तो वड्डा भारी दुख कांशी दे ब्राह्मणा नूं उदों होया जदों चित्तौड़ दी राणी झाली बाई आप जी दे दर्शन करन दे लई जदों कांशी विखे गई ते पंडितां नूं दान देन दी बजाए पंडितां ब्राह्मणा दी पूजा करन दी बजाए उसने भगत रविदास जी दे पास जाना सही समझिया ते भगत रविदास जी नूं अपना गुरु धारण कीता इस जिहड़ी कथा विचार दे आपां जिहड़े कुछ अंश रात दे समय विचार चुके हाँ कई बार साढ़े मना दे अंदर ये भी सवाल पैदा हुंदा है कि की गुरु साहबान और भगत साहबान उन्हां दे विच कोई फर्क सी जां है कि उन्हां दी बाणी दे अंदर कोई अंतर कोई भेद है जां दोवें इक्को जिहा हन ते जदों असीं विशाल बुद्धि दे नाल और निम्रता दे सहित गुरबाणी दा जाप करदे हां ते साढ़े सामने कुछ पंक्तियां इस प्रकार दियां आउंदियां ने कि जिहड़ी गल गुरु साहबाना ने साडे ताई आखी है उही भगत साहबान जी आखदे ने जिस प्रकार आपां पावन गुरबाणी दे अंदर श्री जपजी साहब जी दे अंदर ये बचन पढ़ते हाँ कि तौल धर्म दया का पूत कि जेड़ा धर्म रूपी बैल है ये दया दा इस दा पुत्र है भाव दया तो ही धर्म पैदा हुंदा है
ਜਿਹੜਾ ਦਇਆ ਹੈ ਇਹ ਪਿਤਾ ਹੈ ਔਰ ਧਰਮ ਇਸ ਦਾ ਪੁੱਤਰ ਹੈ। ਜਿਵੇਂ ਆਪਾਂ ਭਗਤ ਤੁਲਸੀਦਾਸ ਜੀ ਦੇ ਵੀ ਪਾਵਨ ਬਚਨ ਪੜ੍ਹਦੇ ਹਾਂ ਕਿ ਜਿਹੜਾ ਮੁੱਖ ਰੂਪ ਦੇ ਅੰਦਰ ਜੀਵਾਂ ਦੇ ਉੱਪਰ ਦਇਆ ਕਰਨੀ, ਇਹੀ ਇੱਕ ਧਰਮ ਦਾ ਮੁੱਢ ਹੈ। ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ, ਤੁਲਸੀ ਦਇਆ ਨਾ ਛੋਡੀਐ ਜਬ ਲਗ ਘਟ ਮਹਿ ਪ੍ਰਾਨ। ਕਿ ਜਿਹੜੀ ਜੀਵਾਂ ਦੇ ਉੱਪਰ ਦਇਆ ਕਰਨੀ, ਦਿਆਲਤਾ ਕਰਨੀ, ਇਹੀ ਇੱਕ ਮਨੁੱਖ ਦਾ ਵੱਡਾ ਗੁਣ ਹੈ। ਜਿਵੇਂ ਭਗਤ ਰਵਿਦਾਸ ਜੀ ਦੇ ਪਾਵਨ ਇਤਿਹਾਸ ਦੇ ਅੰਦਰ ਵੀ ਇੱਕ ਘਟਨਾ ਆਉਂਦੀ ਹੈ ਕਿ ਭਗਤ ਰਵਿਦਾਸ ਜੀ ਆਪਣੇ ਸਥਾਨ ਦੇ ਉੱਪਰ ਵਿਰਾਜਮਾਨ ਨੇ। ਇੱਕ ਦਿਨ ਐਸਾ ਹੋਇਆ ਕਿ ਭਗਤ ਰਵਿਦਾਸ ਜੀ ਕੁਝ ਗੁਰਸਿੱਖਾਂ ਨੂੰ, ਕੁਝ ਆਪਣੇ ਸੇਵਕਾਂ ਨੂੰ ਕਥਾ ਵਿਚਾਰਾਂ ਸੁਣਾ ਰਹੇ ਸਨ। ਬਚਨ ਕਰਦਿਆਂ ਕਰਦਿਆਂ ਐਸੀ ਘਟਨਾ ਹੋਈ ਕਿ ਇੱਕ ਬਹੁਤ ਗਰੀਬ ਜਿਸ ਦੇ ਲੀੜੇ ਪਾਟੇ ਹੋਏ ਸਨ, ਮੁੜਕਾ ਚੋਰਿਆ ਸੀ, ਬਹੁਤ ਮਾੜੀ ਹਾਲਤ ਸੀ, ਅਤੇ ਉਸ ਦੇ ਮਗਰ ਇੱਕ ਜਿਹੜਾ ਸੇਠ ਉਹ ਲੱਗਾ ਹੋਇਆ ਸੀ। ਉਸ ਗਰੀਬ ਨੇ ਕਿਸੇ ਸਮੇਂ ਸੇਠ ਦੇ ਪਾਸੋਂ 20 ਰੁਪਏ ਵਿਆਜ ਦੇ ਉੱਪਰ ਲਏ ਸਨ, ਅਤੇ ਉਹ ਜਿਹੜਾ ਸੇਠ ਬਹੁਤ ਗੁੱਸੇ ਦੇ ਨਾਲ ਜਦੋਂ ਉਸ ਗਰੀਬ ਦੇ ਮਗਰ ਦੌੜ ਰਿਹਾ ਸੀ, ਅਤੇ ਉਹ ਗਰੀਬ ਦੌੜਦਾ ਦੌੜਦਾ ਭਗਤ ਜੀ ਦੇ ਪਾਸ ਆਇਆ ਅਤੇ ਆਣ ਕੇ ਬੇਨਤੀ ਕੀਤੀ ਕਿ ਭਗਤ ਜੀ, ਮੇਰੇ ਮਗਰ ਸੇਠ ਲੱਗਾ ਹੋਇਆ। ਉਸ ਨੂੰ ਇਤਨਾ ਗੁੱਸਾ ਆਇਆ ਹੋਇਆ ਕਿ ਉਹ ਮੈਨੂੰ ਮਾਰ ਵੀ ਸਕਦਾ ਹੈ, ਇਸ ਲਈ ਤੁਸੀਂ ਮੇਰੀ ਰੱਖਿਆ ਕਰੋ, ਮੈਨੂੰ ਬਚਾ ਲੈਣਾ ਕਰੋ। ਅਤੇ ਉਸ ਵੇਲੇ ਭਗਤ ਜੀ ਨੇ ਜਦੋਂ ਉਸ ਸੇਠ ਦੇ ਨਾਲ ਵਾਰਤਾਲਾਪ ਕੀਤੀ ਕਿ ਭਾਈ ਸੇਠਾ, ਕੀ ਗੱਲ ਹੈ, ਤੂੰ ਇਸ ਦਾ ਮਗਰ ਕਿਉਂ ਪਿਆ ਹੋਇਆ, ਇਸ ਨੂੰ ਕਿਉਂ ਮਾਰਨਾ ਚਾਹੁੰਦਾ ਹੈ, ਉਸ ਵੇਲੇ ਸੇਠ ਨੇ ਸਾਰੀ ਗੱਲ ਆਖੀ ਕਿ ਇਸ ਨੇ ਮੇਰੇ ਪਾਸੋਂ 20 ਰੁਪਏ ਵਿਆਜੀ ਲਏ ਸਨ। ਇਸ ਨੇ ਆਖਿਆ ਸੀ, ਉਦੋਂ ਇਹ ਬਹੁਤ ਤਰਲੇ ਮਿੰਨਤਾਂ ਕਰਦਾ ਸੀ ਕਿ ਮੇਰੇ ਬੱਚੇ ਭੁੱਖੇ ਹਨ, ਉਹਨਾਂ ਨੂੰ ਖਾਣ ਲਈ ਕੁਝ ਨਹੀਂ ਮਿਲਦਾ, ਤੂੰ ਮੈਨੂੰ ਪੈਸੇ ਦੇ ਦੇਣਾ ਕਰ। ਉਦੋਂ ਮੈਂ ਇਸ ਦੀ ਸਹਾਇਤਾ ਕੀਤੀ ਸੀ, ਪਰ ਇਹ ਹੁਣ ਮੇਰੇ ਵਾਪਸ ਨਹੀਂ ਕਰ ਰਿਹਾ। ਉਸ ਵੇਲੇ ਭਗਤ ਜੀ ਨੇ ਉਸ ਚੱਲ ਰਹੀ ਵਿਚਾਰ ਦੇ ਅੰਦਰ ਇੱਕ ਕਹਾਣੀ ਸੁਣਾਈ। ਕਹਿੰਦੇ ਕਿ ਪੁਰਾਣੀ ਗੱਲ ਹੈ ਕਿ ਇੱਕ ਸਮੇਂ ਐਸਾ ਹੋਇਆ ਕਿਸੇ ਘਰ ਦੇ ਅੰਦਰ ਮੁਗਲਾਂ ਨੇ ਹਮਲਾ ਕਰ ਦਿੱਤਾ। ਉਸ ਘਰ ਦੇ ਅੰਦਰ ਇੱਕ ਬੱਚੀ ਨੇ ਜਨਮ ਲਿਆ ਹੋਇਆ ਸੀ। ਉਸ ਬੱਚੀ ਦਾ ਨਾਮ ਸੀ ਰੈਬਾਂ। ਇਸ ਬੱਚੀ ਦੇ ਜਦੋਂ ਮਾਤਾ ਪਿਤਾ ਗੁਜ਼ਰ ਗਏ, ਮੁਗਲਾਂ ਨੇ ਮਾਰ ਦੇਣਾ ਕੀਤੇ, ਇਸ ਰੈਬਾਂ ਬੱਚੀ ਦੀ ਜਿਹੜੀ ਪਾਲਣਾ ਇਸ ਦੀ ਗੋਲੀ ਨੇ ਕੀਤੀ। ਗੋਲੀ ਨੇ ਮੁਗਲਾਂ ਦੇ ਪਾਸੋਂ ਅੱਖ ਬਚਾ ਕਰਕੇ ਇੱਕ ਸਾਧੂ ਮਹਾਤਮਾ ਦੇ ਪਾਸ ਰਹਿ ਕਰਕੇ ਇਸ ਰੈਬਾ ਨਾਂ ਦੀ ਲੜਕੀ ਦੀ ਪਾਲਣਾ ਕੀਤੀ। ਪਾਲਣਾ ਕਰਨ ਤੋਂ ਬਾਅਦ ਜਦੋਂ ਕੁਝ ਉਮਰ ਵਡੇਰੀ ਹੋਈ, ਕਿਸ਼ੋਰ ਅਵਸਥਾ ਦੇ ਅੰਦਰ ਇਹ ਜਿਹੜੀ ਰੈਬਾ ਨਾਮ ਦੀ ਲੜਕੀ ਜਦੋਂ ਆਈ, ਉਸ ਵੇਲੇ ਇਸ ਉੱਪਰ ਨਜ਼ਰ ਇੱਕ ਵੇਸ਼ਵਾ ਦੀ ਇਸ ਉੱਪਰ ਨਜ਼ਰ ਪਈ। ਵੇਸ਼ਵਾ ਨੇ ਦੇਖਿਆ ਕਿ ਇਹ ਜਿਹੜੀ ਰੈਬਾ ਹੈ ਬਹੁਤ ਸੁੰਦਰ ਹੈ, ਕਿਉਂ ਨਾ ਹੋਵੇ ਇਸ ਨੂੰ ਮੈਂ ਖਰੀਦ ਲਵਾਂ। ਗੋਲੀ ਨੂੰ ਉਸ ਵੇਸ਼ਵਾ ਨੇ 5000 ਰੁਪਇਆ ਦਿੱਤਾ ਅਤੇ ਉਸ ਰੈਬਾ ਨੂੰ ਆਪਣੇ ਵਸ ਦੇ ਵਿੱਚ, ਆਪਣੇ ਕੋਠੇ ਦੇ ਵਿੱਚ ਲੈ ਗਈ। ਅਤੇ ਉਸ ਤੋਂ ਬਾਅਦ ਜਦੋਂ ਇੱਕ ਦਿਨ ਐਸਾ ਹੋਇਆ ਕਿ ਕੋਈ ਸ਼ਾਹੂਕਾਰ ਮੰਦ ਕਰਮ ਕਰਨ ਦੇ ਲਈ ਉਸ ਵੇਸ਼ਵਾ ਦੇ ਪਾਸ ਗਿਆ ਅਤੇ ਉਸ ਨੇ ਜਦੋਂ ਉਸ ਰੈਬਾ ਨਾਂ ਦੀ ਲੜਕੀ ਦੇ ਪਾਸ ਉਸ ਸ਼ਾਹੂਕਾਰ ਨੇ ਜਾਣਾ ਚਾਹਿਆ, ਜਦੋਂ ਉਸ ਦੇ ਵੱਲ ਵੱਧਦਾ ਸੀ ਅਤੇ ਉਹ ਅੱਖਾਂ ਦੇ ਵੱਲੋਂ ਅੰਨਾ ਹੋ ਜਾਂਦਾ ਸੀ ਅਤੇ ਜਦੋਂ ਪਛਾਣੂ ਮੁੜਦਾ ਸੀ ਅਤੇ ਉਦੋਂ ਠੀਕ ਹੋ ਜਾਂਦਾ ਸੀ। ਜਦੋਂ 2-4 ਵਾਰ ਇੱਦਾਂ ਸ਼ਾਹੂਕਾਰ ਦੇ ਨਾਲ ਘਟਨਾ ਹੋਈ, ਉਸ ਨੇ ਸੋਚਿਆ ਕਿ ਜਿਹੜੀ ਇਹ ਕੋਠੇ ਦੇ ਵਿੱਚ ਲੜਕੀ ਹੈ ਇਹ ਤਾਂ ਕੋਈ ਮਹਾਨ ਪੁਰਸ਼ ਜਾਪਦੀ ਹੈ,
ਇਹ ਤੇ ਕੋਈ ਮਹਾਨ ਪਵਿੱਤਰ ਆਤਮਾ ਹੈ, ਇਸ ਦੇ ਨਾਲ ਮੰਦ ਕਰਮ ਨਹੀਂ ਕਰਨੇ ਚਾਹੀਦੇ। ਉਸ ਵੇਲੇ ਸ਼ਾਹੂਕਾਰ ਦੇ ਮਨ ਦੇ ਵਿੱਚ ਆਇਆ ਅਤੇ ਮਨ ਸ਼ੁੱਧ ਹੋਇਆ ਅਤੇ ਮਨ ਦੇ ਵਿੱਚ ਆਖਿਆ ਕਿ ਇਹ ਇੱਕ ਮਹਾਨ ਰੂਹ ਹੈ, ਕਿਉਂ ਨਾ ਇਸ ਤੋਂ ਕੋਈ ਕੰਮ ਲਿਆ ਜਾਵੇ। ਜਿੱਥੇ ਮੈਂ ਮੰਦ ਕਰਮ ਕਰਨੇ ਹਨ, ਇਸ ਦੀ ਬਜਾਏ ਮੈਂ ਇਸ ਦੇ ਪਾਸੋਂ ਕੋਈ ਸਿੱਖਿਆ ਲਵਾਂ, ਇਸ ਦੀ ਮੈਂ ਸੇਵਾ ਕਰਾਂ। ਉਸ ਵੇਲੇ ਚੰਗੀ ਮੱਤੀ ਧਾਰਨ ਕਰਕੇ, ਮਨ ਨੂੰ ਸਾਫ਼ ਕਰਕੇ, ਜਦੋਂ ਇਸ ਰੈਬਾ ਨਾਂ ਦੀ ਲੜਕੀ ਦੇ ਪਾਸ ਉਹ ਸ਼ਾਹੂਕਾਰ ਗਿਆ ਅਤੇ ਆਖਣ ਲੱਗਾ ਕਿ ਤੁਸੀਂ ਕੌਣ ਹੋ? ਮੈਨੂੰ ਤੁਸੀਂ ਕੋਈ ਮਹਾਨ ਰੂਹ ਜਾਪਦੇ ਹੋ, ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਤੁਸੀਂ ਦੱਸੋ, ਮੈਂ ਤੁਹਾਨੂੰ ਇਸ ਵੇਸ਼ਵਾ ਦੇ ਵੱਸ ਦੇ ਵਿੱਚੋਂ ਛੁਡਾ ਦਿੰਦਾ ਹਾਂ। ਅਤੇ ਉਸ ਲੜਕੀ ਰੈਬਾ ਨੇ ਆਖਿਆ ਕਿ ਮੈਨੂੰ ਹੋਰ ਕੀ ਚਾਹੀਦਾ? ਅਤੇ ਨਾਲ ਹੀ ਉਸ ਸ਼ਾਹੂਕਾਰ ਨੇ ਉਸ ਵੇਸ਼ਵਾ ਦੇ ਪਾਸੋਂ ਇਸ ਰੈਬਾ ਨਾਂ ਦੀ ਲੜਕੀ ਨੂੰ ਛਡਾ ਕਰਕੇ ਆਪਣੀ ਮਾਂ ਬਣਾ ਲੈਣਾ ਕੀਤਾ। ਸਮਾਂ ਬੀਤਦਿਆਂ ਬੀਤਦਿਆਂ ਸੇਵਾ ਕਰਿਆ ਕਰੇ, ਜੋ ਜੋ ਗੱਲ ਉਹ ਲੜਕੀ ਰੈਬਾ ਆਖਿਆ ਕਰੇ, ਇਹ ਸ਼ਾਹੂਕਾਰ ਮੰਨਿਆ ਕਰੇ। ਇੱਕ ਵਾਰ ਰੈਬਾ ਨੇ ਆਖਿਆ ਕਿ ਮੈਂ ਮੱਕੇ ਦੀ ਯਾਤਰਾ ਕਰਨਾ ਚਾਹੁੰਦੀ ਹਾਂ, ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਆਪ ਜੀ ਕੋਲੋਂ ਛੁੱਟੀ ਲੈ ਕਰਕੇ ਕੁਝ ਸਮਾਂ ਮੱਕੇ ਦੀ ਯਾਤਰਾ ਦੇ ਵੱਲ ਜਾਣਾ ਚਾਹੁੰਦੀ ਹਾਂ। ਉਸ ਵੇਲੇ ਉਸ ਪੁੱਤਰ ਬਣੇ ਸ਼ਾਹੂਕਾਰ ਨੇ ਆਖਿਆ ਕਿ ਤੁਸੀਂ ਮੇਰੇ ਆਗਿਆ ਤੋਂ ਬਿਨਾਂ ਹੀ ਜਾ ਸਕਦੇ ਹੋ, ਕਿਉਂਕਿ ਤੁਸੀਂ ਮਾਂ ਹੋ। ਤੁਹਾਨੂੰ ਦੱਸੋ ਕਿਹੜੀਆਂ ਕਿਹੜੀਆਂ ਵਸਤੂਆਂ, ਕਿੰਨੇ ਪੈਸੇ ਦੀ ਲੋੜ ਹੈ, ਮੈਂ ਤੁਹਾਡੀ ਹਰ ਇੱਕ ਜ਼ਰੂਰਤ ਪੂਰੀ ਕਰ ਦੇਵਾਂਗਾ। ਉਸ ਵੇਲੇ ਜੋ ਜੋ ਵਸਤੂਆਂ ਚਾਹੀਦੀਆਂ ਸਨ, ਉਹ ਰੈਬਾ ਨਾਂ ਦੀ ਲੜਕੀ ਲੈ ਕਰਕੇ ਮੱਕੇ ਦੇ ਵੱਲ ਹੱਜ ਕਰਨ ਦੇ ਲਈ ਤੁਰ ਪੈਣਾ ਕੀਤੀ। ਅਤੇ ਜਾਂਦਿਆਂ ਜਾਂਦਿਆਂ ਇੱਕ ਹਾਜੀਆਂ ਦਾ ਰਾਹ ਦੇ ਵਿੱਚ ਟੋਲਾ ਮਿਲਿਆ। ਇਸ ਰੈਬਾ ਨੇ ਆਖਿਆ ਕਿ ਮੈਨੂੰ ਵੀ ਤੁਸੀਂ ਮੱਕੇ ਦੀ ਯਾਤਰਾ ਦੇ ਲਈ ਨਾਲ ਲੈ ਕੇ ਜਾਣਾ ਕਰੋ। ਜਦੋਂ ਉਸ ਸੰਗਤ ਦੇ ਨਾਲ ਟੋਲੇ ਦੇ ਨਾਲ ਰੈਬਾ ਚੱਲਦੀ ਚੱਲਦੀ, ਹਜੇ ਮੱਕਾ ਸਿਰਫ 65 ਮੀਲ ਦੂਰ ਰਹਿ ਗਿਆ ਸੀ, ਉਸ ਵੇਲੇ ਰੈਬਾ ਨੇ ਆਖਿਆ ਕਿ ਮੈਂ ਇਸ ਖੂਹ ਦੇ ਉੱਪਰੋਂ ਪਾਣੀ ਪੀ ਕਰਕੇ ਤੁਹਾਡੇ ਨਾਲ ਰਲ ਜਾਵਾਂਗੀ, ਤੁਸੀਂ ਅੱਗੇ ਜਾਣਾ ਕਰੋ। ਉਸ ਵੇਲੇ ਰੈਬਾ ਨੇ ਵੇਖਿਆ ਕਿ ਉਸ ਖੂਹ ਦੇ ਪਾਸ ਵਿਲਕਦੇ ਹੋਏ ਇੱਕ ਕੁੱਤੀ ਦੇ ਜਿਹੜੇ ਕਤੂਰੇ ਸਨ, ਪਿਆਸ ਦੇ ਨਾਲ ਤੜਫ ਰਹੇ ਸਨ। ਜਦੋਂ ਰੈਬਾ ਨੇ ਵੇਖਿਆ ਕਿ ਕੋਈ ਵੀ ਲੱਜ ਨਹੀਂ ਹੈ, ਰੱਸਾ ਵੀ ਨਹੀਂ, ਕੋਈ ਬਾਲਟੀ ਨਹੀਂ, ਇਹਨਾਂ ਨੂੰ ਕਿਵੇਂ ਪਾਣੀ ਪਿਆਇਆ ਜਾਵੇ? ਉਸ ਵੇਲੇ ਬਹੁਤ ਬਿਹਬਲਤਾ ਆਈ ਕਿ ਮੈਂ ਇਹਨਾਂ ਦੀ ਸੇਵਾ ਕਰਾਂ, ਇਹਨਾਂ ਨੂੰ ਪਾਣੀ ਪਿਆਵਾਂ, ਕਿਉਂਕਿ ਇਹ ਜਿਹੜੇ ਬੱਚੇ, ਇਹ ਜਿਹੜੇ ਕਤੂਰੇ ਹਨ, ਇਹ ਪਿਆਸ ਦੇ ਨਾਲ ਤੜਫ ਰਹੇ ਨੇ। ਉਸ ਵੇਲੇ ਰੈਬਾ ਨੇ ਪ੍ਰੇਮ ਦੇ ਵਿੱਚ ਭਿੱਜ ਕਰਕੇ ਇਸ ਪ੍ਰਕਾਰ ਕੀਤਾ ਕਿ ਆਪਣੇ ਸਿਰ ਦੇ ਕੇਸ ਪੁੱਟ ਲੈਣਾ ਕੀਤੇ, ਕੇਸਾਂ ਦਾ ਇੱਕ ਛੋਟੀ ਜਿਹੀ ਰੱਸੀ ਬਣਾ ਕਰਕੇ ਅਤੇ ਸਿਰ ਦਾ ਜਿਹੜਾ ਕੱਪੜਾ ਸੀ ਉਸ ਨੂੰ ਅੱਗੇ ਬੰਨ ਕਰਕੇ ਉਸ ਕੱਪੜੇ ਨੂੰ ਭਿਉਂ ਕਰਕੇ ਬਾਹਰ ਕੱਢਿਆ ਅਤੇ ਉਹਨਾਂ ਪਿਆਸੇ ਕਤੂਰਿਆਂ ਨੂੰ ਪਾਣੀ ਪਿਆਇਆ। ਇਸ ਪ੍ਰਕਾਰ ਉਸ ਰੈਬਾ ਨਾਂ ਦੀ ਲੜਕੀ ਨੇ ਆਪਣੇ ਸਰੀਰ ਦਾ ਮੋਹ ਤਿਆਗ ਕਰਕੇ, ਦੁੱਖ ਸਹਾਰ ਕਰਕੇ ਉਹਨਾਂ ਦੇ ਉੱਪਰ ਦਇਆ ਕੀਤੀ। ਇਹ ਜਦੋਂ ਸਾਰੀ ਵਾਰਤਾ ਭਗਤ ਰਵਿਦਾਸ ਜੀ ਨੇ ਉਸ ਸਭਾ ਦੇ ਵਿੱਚ ਉਸ ਕਥਾ ਵਿਚਾਰ ਦੇ ਅੰਦਰ ਸੁਣਾਈ, ਉਸ ਵੇਲੇ ਸ਼ਾਹੂਕਾਰ ਦੇ ਮਨ ਦੇ ਵਿੱਚ ਆਇਆ ਕਿ ਮੈਂ ਵੀ ਇਸ ਗਰੀਬ ਦੇ ਉੱਪਰ ਬਹੁਤ ਕਹਿਰ ਗੁਜ਼ਾਰਿਆ ਹੈ, ਫਿਰ ਕੀ ਸੀ, 20 ਰੁਪਇਆਂ ਦੀ ਗੱਲ ਸੀ, ਮੈਂ ਇਸ ਨੂੰ ਬਹੁਤ ਗਾਲਾਂ ਵੀ ਕੱਢੀਆਂ, ਗੁੱਸੇ ਦੇ ਵਿੱਚ ਬੋਲ ਕਬੋਲ ਵੀ ਬੋਲੇ। ਇਸ ਪ੍ਰਕਾਰ ਭਗਤ ਰਵਿਦਾਸ ਜੀ ਨੇ ਜੀਵਾਂ ਦੇ ਉੱਪਰ ਦਇਆ ਕਰਨ ਦਾ ਉਪਦੇਸ਼ ਦਿੱਤਾ। ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਗੱਲ ਆਖੀ ਹੈ ਕਿ ਧੌਲ ਧਰਮ ਦਇਆ ਕਾ ਪੂਤ, ਕਿ ਜਿਹੜਾ ਧਰਮ ਰੂਪੀ ਬੈਲ ਪੁੱਤਰ ਹੈ, ਇਹ ਇੱਕ ਦਇਆ ਰੂਪੀ ਪਿਤਾ ਦਾ ਪੁੱਤਰ ਹੈ।
ਇਸ ਲਈ ਉਸੇ ਦੇ ਅਨੁਸਾਰ ਹੀ ਭਗਤ ਰਵਿਦਾਸ ਜੀ ਨੇ ਆਪਣੇ ਪਾਵਨ ਇਤਿਹਾਸ ਦੇ ਅੰਦਰ ਉਸ ਸ਼ਾਹੂਕਾਰ ਸੇਠ ਨੂੰ ਸਿੱਖਿਆ ਦਿੱਤੀ ਸੀ। ਜਿਵੇਂ ਆਪਾਂ ਪਾਵਨ ਗੁਰਬਾਣੀ ਦੇ ਅੰਦਰ ਇਹ ਵੀ ਵਚਨ ਪੜ੍ਹਦੇ ਹਾਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਖਿਆ ਹੈ ਕਿ ਨੀਚਾ ਅੰਦਰ ਨੀਚ ਜਾਤ ਨੀਚੀ ਹੂ ਅਤ ਨੀਚ ਨਾਨਕ ਤਿੰਨ ਕੈ ਸੰਗ ਸਾਥ ਵੱਡਿਆ ਸਿਓ ਕਿਆ ਰੀਸ ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸੀਸ। ਇਹ ਕੋਈ ਧਰਮ ਵੱਡਿਆਂ ਵਡੇਰਿਆਂ ਦਾ ਕੋਈ ਧਰਮ ਨਹੀਂ। ਇੱਥੇ ਜੇ ਕੋਈ ਰਾਜਾ ਮਹਾਰਾਜਾ ਆਵੇ ਉਸ ਦਾ ਵੀ ਓਨਾ ਸਤਿਕਾਰ ਹੁੰਦਾ, ਜੇ ਕੋਈ ਗਰੀਬ ਗਰੀਬਾ ਆਵੇ ਉਸ ਦਾ ਵੀ ਉਤਨਾ ਹੀ ਸਤਿਕਾਰ ਕੀਤਾ ਜਾਂਦਾ। ਸਾਡੇ ਮਨਾਂ ਦੇ ਅੰਦਰੋਂ ਜਿਹੜੀ ਈਰਖਾ ਹੈ ਉਹ ਇਸ ਪ੍ਰਕਾਰ ਦੂਰ ਹੋ ਸਕਦੀ ਹੈ ਜਦੋਂ ਆਪਾਂ ਭਗਤ ਰਵਿਦਾਸ ਜੀ ਨੂੰ ਨਮਸਕਾਰ ਕਰਦੇ ਹਾਂ, ਜਦੋਂ ਆਪਾਂ ਪਾਵਨ ਗੁਰਬਾਣੀ ਨੂੰ ਨਮਸਕਾਰ ਕਰਦੇ ਹਾਂ। ਅਤੇ ਉੱਥੇ ਭਗਤ ਰਵਿਦਾਸ ਜੀ ਵੀ ਬੈਠੇ ਨੇ, ਉੱਥੇ ਭਗਤ ਕਬੀਰ ਸਾਹਿਬ ਜੀ ਵੀ ਬੈਠੇ ਨੇ। ਜਿੱਥੇ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਨਮਸਕਾਰ ਕਰਦੇ ਹਾਂ ਉੱਥੇ ਭਗਤਾਂ ਦੀ ਵੀ ਬਾਣੀ ਨੂੰ ਨਮਸਕਾਰ ਹੁੰਦੀ ਹੈ। ਇਸ ਲਈ ਗੁਰਬਾਣੀ ਦਾ ਔਰ ਗੁਰਸਿੱਖੀ ਦਾ ਸਿਧਾਂਤ ਇਹ ਹੈ ਕਿ ਇੱਥੇ ਜਨਮ ਤੋਂ ਜਾਤ ਨਹੀਂ ਮੰਨੀ ਜਾਂਦੀ, ਗੁਰਸਿੱਖੀ ਦੇ ਅੰਦਰ ਕਰਮ ਤੋਂ ਜਾਤ ਮੰਨੀ ਜਾਂਦੀ ਹੈ। ਜਿਸ ਜਿਸ ਪ੍ਰਕਾਰ ਦੇ ਕਰਮ ਹੁੰਦੇ ਨੇ ਉਸੇ ਦੇ ਅਨੁਸਾਰ ਜਾਤੀ ਦਾ ਨਾਮ ਪੈਂਦਾ। ਜੇ ਸਾਡੇ ਚੰਗੇ ਕਰਮ ਨੇ ਤਾਂ ਅਸੀਂ ਉੱਚੀ ਜਾਤੀ ਦੇ ਮਨੁੱਖ ਹਾਂ, ਜੇ ਸਾਡੇ ਕਰਮ ਹੀ ਮੰਦ ਹਨ ਭੈੜੇ ਕਰਮ ਕਰਦੇ ਹਾਂ ਫਿਰ ਅਸੀਂ ਨੀਵੀਂ ਜਾਤੀ ਦੇ ਮਨੁੱਖ ਵੱਜਦੇ ਹਾਂ। ਇਸ ਪ੍ਰਕਾਰ ਗੁਰਸਿੱਖੀ ਦਾ ਇਹ ਸਿਧਾਂਤ ਹੈ ਕਿ ਇੱਥੇ ਕਰਮ ਤੋਂ ਜਾਤ ਮੰਨੀ ਜਾਂਦੀ ਹੈ। ਸੋ ਜਿਸ ਪ੍ਰਕਾਰ ਪਾਵਨ ਗੁਰਬਾਣੀ ਦੇ ਅੰਦਰ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਸੋਰਠ ਰਾਗ ਦੇ ਅੰਦਰ ਜੋ ਪਾਵਨ ਉਪਦੇਸ਼ ਸਾਡੇ ਗੁਰਸਿੱਖਾਂ ਦੇ ਤਾਈਂ ਬਖਸ਼ਿਸ਼ ਕੀਤਾ ਹੈ, ਜਿਸ ਦੇ ਅੰਦਰ ਗੁਰੂ ਦੀ ਮਹਾਨ ਮਹਿਮਾ ਕੀਤੀ ਹੈ, ਕਿਉਂਕਿ ਇੱਕ ਜੀਵਨ ਨੂੰ ਜਿਉਣ ਦੇ ਲਈ ਜਿੱਥੇ ਸਾਨੂੰ ਹੋਰ ਵਸਤੂਆਂ ਦੀ ਲੋੜ ਹੁੰਦੀ ਹੈ, ਜੀਵਨ ਨੂੰ ਜਿਉਣ ਦੇ ਲਈ ਮਾਤਾ ਪਿਤਾ ਦੀ ਲੋੜ ਹੈ, ਜੀਵਨ ਨੂੰ ਜਿਉਣ ਦੇ ਲਈ ਪੈਸੇ ਦੀ ਲੋੜ ਹੈ, ਉੱਥੇ ਜੀਵਨ ਦੀ ਚੰਗੀ ਘਾੜਤ ਘੜਨ ਦੇ ਲਈ ਸਾਡੇ ਜੀਵਨ ਦੇ ਅੰਦਰ ਗੁਰੂ ਦਾ ਹੋਣਾ ਬਹੁਤ ਲਾਜ਼ਮੀ ਹੈ। ਜਿਸ ਦੇ ਜੀਵਨ ਦੇ ਅੰਦਰ ਕੋਈ ਗੁਰੂ ਨਾ ਹੋਵੇ ਉਹ ਚਾਹੇ ਕਿਤਨਾ ਵੀ ਕੋਈ ਸਿਆਣਾ ਮਨੁੱਖ ਹੋਵੇ ਉਸ ਦਾ ਜੀਵਨ ਨਹੀਂ ਘੜਿਆ ਜਾ ਸਕਦਾ। ਇਸ ਲਈ ਜੀਵਨ ਦੀ ਘਾੜਤ ਘੜਨ ਦੇ ਲਈ ਗੁਰੂ ਦਾ ਹੋਣਾ ਬਹੁਤ ਲਾਜ਼ਮੀ ਹੈ। ਇਸ ਪਾਵਨ ਸ਼ਬਦ ਦੇ ਅੰਦਰ ਵੀ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮਹਿਮਾ ਦੇ ਬਚਨ ਔਰ ਪਰਮੇਸ਼ੁਰ ਵਾਹਿਗੁਰੂ ਦੇ ਸਨਮੁਖ ਜੋ ਜੋ ਬਚਨ ਸਰਵਣ ਕਰਵਾਉਂਦੇ ਹਨ ਉਹਨਾਂ ਨੂੰ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰਨਾ ਕਰੀਏ ਜੀ। ਸੋਰਠ ਮਹੱਲਾ ਪੰਜਵਾਂ ਗੁਰਪੂਰੈ ਚਰਨੀ ਲਾਇਆ। ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਰਠ ਰਾਗਨੀ ਦੇ ਅੰਦਰ ਬਚਨ ਉਚਾਰਨ ਕਰਦੇ ਹਨ ਕਿ ਜਿਸ ਵੇਲੇ ਸਾਡੇ ਉੱਪਰ ਗੁਰੂ ਸਾਹਿਬਾਨਾਂ ਦੀ ਮਹਾਨ ਕਿਰਪਾ ਹੋਈ। ਇੱਥੋਂ ਗੁਰੂ ਤੋਂ ਇੱਕ ਮੈਨੂੰ ਗੱਲ ਯਾਦ ਆਈ ਕਿ ਜਿਵੇਂ ਇੱਕ ਗੁਰਬਾਣੀ ਦੇ ਅੰਦਰ ਪੰਕਤੀ ਆਉਂਦੀ ਹੈ ਕਿ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜੇ ਮੈਂ ਭੁੱਲਦਾ ਨਾ ਹੋਵਾਂ ਤਾਂ ਸ਼ਾਇਦ ਇਹ ਵੀ ਪੰਕਤੀ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਅਤੇ ਕਈ ਵਾਰ ਅਸੀਂ ਆਮ ਸਾਡੇ ਗਿਆਨੀ ਪ੍ਰਚਾਰਕ ਇਹ ਗੱਲ ਆਖ ਦਿੰਦੇ ਨੇ ਕਿ ਇਸ ਦਾ ਵਿਸ਼ਰਾਮ ਇੱਦਾਂ ਲਾਉਣਾ ਚਾਹੀਦਾ ਹੈ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਉਚਾਰਨ ਕਰਨ ਵਾਲੇ ਨੇ। ਪਰ ਜਦੋਂ ਅਸੀਂ ਵਿਚਾਰ ਕਰਕੇ ਦੇਖਦੇ ਹਾਂ ਔਰ ਵਿਸ਼ਾਲ ਬੁੱਧੀ ਦੇ ਨਾਲ ਸੋਚਦੇ ਹਾਂ ਕਿ ਜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਮਹਿਮਾ ਕਰ ਦਿੱਤੀ ਤਾਂ ਸਾਨੂੰ ਇਸ ਦੇ ਵਿੱਚ ਕੀ ਤਕਲੀਫ ਹੈ, ਕਿਉਂਕਿ ਭੱਟਾ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਹੈ ਕਿ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਇੱਕ ਪ੍ਰਾਣ ਸੰਗਲੀ ਗ੍ਰੰਥ ਹੈ। ਇਹ ਕੁਝ ਵਿਚਾਰਾਂ ਆਮ ਕਰਕੇ ਆਪਾਂ ਸਰਵਣ ਕਰਨ ਦੇ ਵਿੱਚ ਨਹੀਂ ਆਉਂਦੀਆਂ,
ਪਰ ਪ੍ਰਾਣ ਸੰਗਲੀ ਦੇ ਅੰਦਰ ਇੱਥੋਂ ਤੱਕ ਵੀ ਬਚਨ ਲਿਖੇ ਹੋਏ ਨੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਿਛਲੇ ਸਮੇਂ ਦੇ ਅੰਦਰ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ 36 ਯੁੱਗ ਤਪ ਕੀਤਾ ਹੈ, ਉਸ ਤੋਂ ਬਾਅਦ ਗੁਰਸਿੱਖਾਂ ਨੂੰ ਵਾਹਿਗੁਰੂ ਮੰਤਰ ਦੇਣਾ ਕੀਤਾ। ਇਸ 36 ਯੁੱਗ ਦੇ ਅੰਦਰ, ਪਿਛਲੇ ਸਮੇਂ ਦੇ ਅੰਦਰ, ਪ੍ਰਾਣ ਸੰਗਲੀ ਦੇ ਅੰਦਰ ਐਸੇ ਵੀ ਬਚਨ ਲਿਖੇ ਹੋਏ ਨੇ ਕਿ ਜਿਹੜੇ ਭਗਤ ਰਵਿਦਾਸ ਜੀ ਦੇ ਗੁਰੂ ਭਗਤ ਰਾਮਾਨੰਦ ਜੀ ਸਨ, ਉਹਨਾਂ ਨੂੰ ਵੀ ਉਪਦੇਸ਼ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ। ਸੋ ਇਸ ਪ੍ਰਕਾਰ ਗੁਰਬਾਣੀ ਦੇ ਉੱਪਰ ਜਿਵੇਂ ਭੱਟਾ ਨੇ ਇਹ ਗੱਲ ਆਖੀ ਹੈ ਕਿ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਕਿ ਉਹ ਤਾਂ ਆਪ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਰਮੇਸ਼ਰ ਵਾਹਿਗੁਰੂ ਦਾ ਰੂਪ ਧਾਰਨ ਕਰਕੇ ਇਸ ਸੰਸਾਰ ਦੇ ਵਿੱਚ ਆਏ ਨੇ। ਇਸ ਲਈ ਗੁਰੂ ਸਾਹਿਬਾਨਾਂ ਦੀ ਵੱਡੀ ਤੋਂ ਵੱਡੀ ਮਹਾਨ ਬਖਸ਼ਿਸ਼ ਹੈ। ਅਤੇ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਉਚਾਰਨ ਕਰਦੇ ਨੇ, ਗੁਰਪੂਰੇ ਚਰਨੀ ਲਾਇਆ, ਜਦੋਂ ਪੂਰਿਆਂ ਗੁਰਾਂ ਨੇ ਸਾਨੂੰ ਆਪਣੇ ਚਰਨ ਕਮਲਾਂ ਦੇ ਨਾਲ। ਹੁਣ ਸਵਾਲ ਇੱਥੇ ਇਹ ਵੀ ਪੈਦਾ ਹੁੰਦਾ, ਗੁਰੂ ਦਾ ਅਰਥ ਵੱਡਾ ਵੀ ਹੁੰਦਾ, ਵੱਡਾ ਹੈ ਪਰਮੇਸ਼ਰ, ਪਰਮੇਸ਼ਰ ਦੇ ਤਾਂ ਕੋਈ ਚਰਨ ਹੁੰਦੇ ਨਹੀਂ, ਕਿਉਂਕਿ ਜਿਹੜੇ ਚਰਨ ਨੇ ਇਹ ਤਾਂ ਸਰਗੁਣ ਸਰੂਪ ਦੇ ਵਿੱਚ ਹੁੰਦੇ ਨੇ, ਨਿਰਗੁਣ ਸਰੂਪ ਦੇ ਅੰਦਰ ਕਿਹੜੇ ਚਰਨ ਨੇ? ਇਸ ਦਾ ਜਵਾਬ ਸਾਨੂੰ ਜਾਪ ਸਾਹਿਬ ਬਾਣੀ ਦਿੰਦੀ ਹੈ। ਜਾਪ ਸਾਹਿਬ ਬਾਣੀ ਦੇ ਅੰਦਰ ਇੱਕ ਪੰਕਤੀ ਆਉਂਦੀ ਹੈ, ਚਿੱਤ ਚਰਨ ਨਾਮ, ਕਿ ਜਿਹੜਾ ਚਿੱਤ ਦੇ ਵਿੱਚ ਨਾਮ ਦਾ ਜੁੜ ਜਾਣਾ, ਇਹੀ ਪਰਮੇਸ਼ਰ ਵਾਹਿਗੁਰੂ ਦੇ ਚਰਨ ਹਨ, ਸ਼ਬਦ ਰੂਪੀ ਚਰਨ ਹਨ, ਨਾਮ ਰੂਪੀ ਚਰਨ ਹਨ, ਬਾਣੀ ਰੂਪੀ ਚਰਨ ਹਨ। ਇਸ ਲਈ ਜਦੋਂ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਨਾਮ ਰੂਪੀ ਚਰਨਾਂ ਦੇ ਨਾਲ ਲਾਉਣਾ ਕੀਤਾ, ਹਰ ਸੰਗ ਸਹਾਈ ਪਾਇਆ, ਉਸ ਵੇਲੇ ਅਸੀਂ ਜਿਹੜਾ ਸਾਡੇ ਸੰਗ ਹੀ ਸੀ, ਜਿਹੜਾ ਸਾਡੇ ਨਾਲ ਹੀ ਸੀ ਪਰ ਨਦਰੀ ਨਹੀਂ ਆਉਂਦਾ, ਕਿਉਂਕਿ ਪਰਮੇਸ਼ਰ ਵਾਹਿਗੁਰੂ ਦਾ ਸਵਰੂਪ ਗੁਰਬਾਣੀ ਦੇ ਅੰਦਰ ਔਰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼੍ਰੀ 24 ਸਾਹਿਬ ਬਾਣੀ ਦੇ ਅੰਦਰ ਇਸ ਪ੍ਰਕਾਰ ਕਥਨ ਕੀਤਾ ਹੈ ਕਿ ਘੱਟ ਘੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਜਾਂ ਗੁਰਬਾਣੀ ਦੇ ਅੰਦਰ ਇਹ ਬਚਨ ਆਉਂਦੇ ਨੇ, ਸਭੈ ਘੱਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾਂ ਕੋ ਬੋਲੇ ਰੇ, ਜਾਂ ਫਿਰ ਗੁਰਬਾਣੀ ਦੇ ਅੰਦਰ ਆਪਾਂ ਇਹ ਵੀ ਬਚਨ ਪੜ੍ਹਦੇ ਹਾਂ ਕਿ ਜਿਹੜੇ ਸੰਤ ਮਹਾਤਮਾ ਨੇ ਉਹਨਾਂ ਨੂੰ ਸਭੈ ਘੱਟ ਰਾਮ ਬੋਲੇ ਵਾਲੀ ਅਵਸਥਾ ਦੀ ਪ੍ਰਾਪਤੀ ਵੀ ਹੋ ਜਾਂਦੀ ਹੈ। ਇਸ ਪ੍ਰਕਾਰ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਉਚਾਰਨ ਕਰਦੇ ਨੇ, ਜਦੋਂ ਸਾਡੇ ਉੱਪਰ ਪੂਰੇ ਗੁਰਾਂ ਦੀ ਮਹਾਨ ਕਿਰਪਾ ਹੋਈ, ਜਿਹੜਾ ਸਾਡੇ ਨਾਲ ਹੀ ਵੱਸਦਾ ਸੀ ਉਸ ਦੀ ਸਾਨੂੰ ਪ੍ਰਾਪਤੀ ਹੋ ਜਾਣਾ ਕੀਤੀ, ਹਰ ਸੰਗ ਸਹਾਈ ਪਾਇਆ, ਜਿਹੜੀ ਸਾਡੀ ਲੋਕ ਪ੍ਰਲੋਕ ਦੇ ਅੰਦਰ ਰੱਖਿਆ ਕਰਨ ਵਾਲਾ ਸਾਡਾ ਸੰਗੀ ਸਾਥੀ ਹੈ, ਕਿਉਂਕਿ ਗੁਰਬਾਣੀ ਦੇ ਅੰਦਰ ਸੰਗੀ ਸਾਥੀ ਕਿਸ ਨੂੰ ਆਖਿਆ ਗਿਆ ਹੈ? ਅਸੀਂ ਸੁੱਖਾਂ ਦੀ ਪ੍ਰਾਪਤੀ ਕਰਦੇ ਹਾਂ, ਪਰ ਪਾਵਨ ਬਾਣੀ ਆਖਦੀ ਹੈ ਕਿ ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਨੀ ਹੈ, ਜਿਹੜਾ ਥੋੜ੍ਹੇ ਸਮੇਂ ਦੇ ਅੰਦਰ ਨਸ਼ਟ ਹੋ ਜਾਵੇ ਉਸ ਨੂੰ ਥੋੜ੍ਹੇ ਸਮੇਂ ਦਾ ਸੁੱਖ ਆਖਿਆ ਜਾਂਦਾ ਹੈ। ਜਿਹੜਾ ਸਦੈਵੀ ਕਾਲ ਦਾ ਸੁੱਖ ਹੈ, ਲੋਕ ਪ੍ਰਲੋਕ ਦਾ ਜਿਹੜਾ ਸੁੱਖ ਹੈ, ਇਹ ਗੁਰੂ ਕੇ ਚਰਨਾਂ ਦੇ ਨਾਲ ਜੁੜਿਆਂ ਹੀ ਪ੍ਰਾਪਤ ਹੋ ਸਕਦਾ ਹੈ। ਸਤਿਗੁਰੂ ਜੀ ਆਖਦੇ ਨੇ, ਗੁਰੂ ਸਾਹਿਬਾਨਾਂ ਦੀ ਕਿਰਪਾ ਦੇ ਸਦਕਾ ਅਸੀਂ ਸੰਗੀ ਪਰਮੇਸ਼ਰ ਵਾਹਿਗੁਰੂ ਨੂੰ ਨਾਲ ਹੀ ਪਾ ਲੈਣਾ ਕੀਤਾ, ਜਹ ਜਾਈਐ ਤਹਾ ਸੁਹੇਲੇ, ਸਾਡੀ ਹੁਣ ਇਹ ਅਵਸਥਾ ਬਣ ਚੁੱਕੀ ਹੈ, ਚਾਹੇ ਅਸੀਂ ਇਸ ਮਾਤ ਲੋਕ ਦੇ ਅੰਦਰ ਰਹੀਏ, ਚਾਹੇ ਪਤਾਲ ਲੋਕ ਦੇ ਅੰਦਰ ਚਲੇ ਜਾਈਏ, ਚਾਹੇ ਦੇਵ ਲੋਕ ਦੇ ਅੰਦਰ ਚਲੇ ਜਾਈਏ, ਸਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਰੁਕਾਵਟ ਨਹੀਂ। ਜਿਵੇਂ ਆਪਾਂ ਪਾਵਨ ਬਾਣੀ ਦੇ ਅੰਦਰ ਇਹ ਬਚਨ ਪੜ੍ਹਦੇ ਹਾਂ ਕਿ ਜਿਹੜੇ ਗੁਰਬਾਣੀ ਦੇ ਨਾਮ ਰਸੀਏ ਤੱਤ ਵੇਤੇ ਮਹਾਤਮਾ ਨੇ, ਉਹਨਾਂ ਦਾ ਜੀਵਨ ਇਸ ਪ੍ਰਕਾਰ ਬਣ ਜਾਂਦਾ ਹੈ ਕਿ ਰੇ ਰੇ ਦਰਗਹ ਕਹਿ ਨਾ ਕੋ ਆਓ ਬੈਠ ਆਦਰ ਸੁਭ ਦੇਉ, ਕਿ ਉਹਨਾਂ ਨੂੰ ਧਰਮ ਰਾਜਾ ਵੀ ਕਿਸੇ ਵੀ ਪ੍ਰਕਾਰ ਦਾ ਰੇ ਰੇ ਕਹਿ ਕਰਕੇ ਉਹਨਾਂ ਨੂੰ ਲਾਹਨਤਾ ਨਹੀਂ ਪਾਉਂਦਾ, ਧਰਮ ਰਾਜਾ ਵੀ ਉਹਨਾਂ ਦਾ ਸਤਿਕਾਰ ਕਰਦਾ ਹੈ ਜਿਹੜੇ ਨਾਮ ਰਸੀਏ ਨੇ।
ਧਰਮ ਰਾਜਾ ਅਤੇ ਆਪਣੇ ਜਮਦੂਤਾਂ ਨੂੰ ਇੱਥੋਂ ਤੱਕ ਵੀ ਹੁਕਮ ਕਰ ਦਿੰਦਾ ਹੈ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁੱਟ ਹੈ ਨਿਕਟ ਨਾ ਜਾਈਏ ਉਹ ਦੂਤ। ਇਸ ਪ੍ਰਕਾਰ ਸਤਿਗੁਰੂ ਜੀ ਬਚਨ ਉਚਾਰਨ ਕਰਦੇ ਨੇ, ਜਹ ਜਾਈਏ ਤਾਹ ਸੁਹੇਲੇ, ਹੁਣ ਅਸੀਂ ਜਿੱਥੇ ਵੀ ਚਲੇ ਜਾਈਏ ਉੱਥੇ ਅਸੀਂ ਸੁਹੇਲੇ ਹਾਂ ਸੁਖਾਲੇ ਹਾਂ। ਕਰ ਕਿਰਪਾ ਪ੍ਰਭ ਮੇਲੇ, ਅਸੀਂ ਕਿਉਂ ਸੁਹੇਲੇ ਹਾਂ, ਕਿਉਂਕਿ ਪਰਮੇਸ਼ਰ ਵਾਹਿਗੁਰੂ ਨੇ ਸਾਡੇ ਵੱਡੇ ਗੁਰੂ ਸਾਹਿਬਾਨਾਂ ਨੇ ਸਾਡੇ ਉੱਪਰ ਕਿਰਪਾ ਕਰ ਕਰਕੇ ਜਿਹੜਾ ਪਰਮੇਸ਼ਰ ਵਾਹਿਗੁਰੂ ਹੈ ਉਸ ਦੇ ਨਾਲ ਮਿਲਾਪ ਕਰਵਾ ਦੇਣਾ ਕੀਤਾ ਹੈ। ਹਰ ਗੁਣ ਗਾਵੋ ਸਦਾ ਸੁਭਾਈ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਡੇ ਗੁਰਸਿੱਖਾਂ ਦੇ ਤਾਂ ਹੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਹਰ ਗੁਣ ਗਾਵੋ ਸਦਾ ਸੁਭਾਈ, ਉਸ ਸੋਭਨੀਕ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰੋ। ਗਾਉਣਾ ਵੀ ਕਿਵੇਂ ਕਰੋ? ਸਦਾ ਗਾਵੋ। ਕਈ ਵਾਰ ਅਸੀਂ ਇਹ ਵੀ ਸ਼ੰਕਾ ਕਰਦੇ ਹਾਂ, ਜੇ ਸਾਨੂੰ ਗੁਰਬਾਣੀ ਦੇ ਅਰਥ ਸਮਝ ਨਹੀਂ ਆਉਂਦੇ ਤਾਂ ਗੁਰਬਾਣੀ ਪੜ੍ਹਨ ਦਾ ਫਾਇਦਾ ਨਹੀਂ। ਆਮ ਕਰਕੇ ਅਸੀਂ ਪ੍ਰਚਾਰਕਾਂ ਦੇ ਮੁੱਖ ਤੋਂ ਇਹ ਗੱਲ ਸੁਣਦੇ ਹਾਂ, ਪਰ ਜਦੋਂ ਅਸੀਂ ਆਪਣੀ ਵਿਸ਼ਾਲ ਬੁੱਧੀ ਦੇ ਨਾਲ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਸਾਡੇ ਸਾਹਮਣੇ ਭਗਤ ਕਬੀਰ ਸਾਹਿਬ ਜੀ ਦੇ ਇੱਕ ਬਚਨ ਆਉਂਦੇ ਨੇ ਕਿ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿੱਤ ਲਾਏ, ਕਹੋ ਕਬੀਰ ਸੰਕਾ ਨਹੀਂ ਅੰਤ ਪਰਮ ਗਤ ਪਾਏ। ਕਿ ਚਾਹੇ ਕੋਈ ਨਾਮ ਨੂੰ ਜਪੇ, ਚਾਹੇ ਕੋਈ ਸੁਣੇ, ਪਰ ਸ਼ਰਤ ਇਹ ਹੈ ਕਿ ਮਨ ਦੇ ਨਾਲ ਜਪੇ। ਉੱਥੇ ਅਰਥਾਂ ਦੀ ਗੱਲ ਨਹੀਂ ਕੀਤੀ, ਕਿਉਂਕਿ ਜੇ ਅਰਥਾਂ ਦੀ ਗੱਲ ਕਰਾਂਗੇ ਤਾਂ ਆਪਾਂ ਫਿਰ ਇਸ ਪੰਕਤੀ ਨੂੰ ਕਿਵੇਂ ਪੜ੍ਹਾਂਗੇ, ਇਸ ਦੇ ਆਪਾਂ ਕੀ ਅਰਥ ਕਰਾਂਗੇ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੇ। ਇੱਥੇ ਕੋਈ ਪੜ੍ਹਿਆ ਜਾਂ ਅਨਪੜ੍ਹਿਆਂ ਦੀ ਗੱਲ ਨਹੀਂ, ਇੱਥੇ ਤਾਂ ਮਨ ਦੀ ਸੁਰਤੀ ਦੀ ਗੱਲ ਹੈ। ਜਿਸ ਦਾ ਮਨ ਜੁੜਿਆ ਹੈ ਉਹ ਉਸ ਦੀ ਗਤੀ ਹੋਣੀ ਹੋਣੀ ਹੈ, ਮੁਕਤੀ ਹੋਣੀ ਹੋਣੀ ਹੈ। ਉਹ ਚਾਹੇ ਵਿੱਦਿਆ ਪੜ੍ਹਿਆ ਹੈ ਜਾਂ ਨਹੀਂ ਪੜ੍ਹਿਆ, ਇਹ ਸਵਾਲ ਨਹੀਂ ਹੈ। ਸੋ ਇਸ ਪ੍ਰਕਾਰ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਦੇ ਨੇ ਕਿ ਹਰ ਗੁਣ ਗਾਵੋ ਸਦਾ ਸੁਭਾਈ, ਉਸ ਸੋਭਨੀਕ ਪਰਮੇਸ਼ਰ ਵਾਹਿਗੁਰੂ ਦੇ ਹਮੇਸ਼ਾ ਗੁਣ ਗਾਵੋ ਅਤੇ ਉਸ ਦੇ ਨਾਲ ਪ੍ਰਾਪਤੀ ਕੀ ਹੋਵੇਗੀ? ਸਦਾ ਸੁਭਾਈ, ਤੁਹਾਡਾ ਜੀਵਨ ਵੀ ਸਦਾ ਸੋਭਨੀਕ ਹੋ ਜਾਵੇਗਾ। ਮਨ ਚਿੰਦੇ ਸਗਲੇ ਫਲ ਪਾਵੋ, ਅਤੇ ਤੁਹਾਨੂੰ ਮਨ ਇੱਛਤ ਸਾਰੇ ਜਿਹੜੇ ਫਲ ਪਦਾਰਥ ਹਨ, ਜੋ ਜੋ ਵੀ ਮਨ ਦੀਆਂ ਇੱਛਾਵਾਂ ਹਨ, ਉਹਨਾਂ ਨੂੰ ਪ੍ਰਾਪਤ ਕਰ ਲੈਣਾ ਕਰੋਗੇ। ਜੀ ਕੈ ਸੰਗ ਸਹਾਈ, ਤੇ ਤੁਹਾਡੇ ਨਾਲ ਹੀ ਜਿਹੜਾ ਪਰਮੇਸ਼ਰ ਵਾਹਿਗੁਰੂ ਤੁਹਾਡੇ ਨਾਲ ਹੀ ਵਸਦਾ ਹੈ, ਉਹ ਸਹਾਈ ਤੁਹਾਡੀ ਸਹਾਇਤਾ ਕਰਨਾ ਕਰੇਗਾ। ਰਹਾਉ, ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਬਚਨ ਉਚਾਰਨ ਕਰਦੇ ਹਨ। ਨਾਰਾਇਣ ਪ੍ਰਾਣ ਆਧਾਰਾ, ਜਿਹੜਾ ਪਰਮੇਸ਼ਰ ਵਾਹਿਗੁਰੂ ਦਾ ਐਸਾ ਸਵਰੂਪ ਨਾਰਾਇਣ, ਸੰਪਰਦਾਇ ਦੇ ਅੰਦਰ ਨਾਰਾਇਣ ਦੇ ਵੀ ਬੇਅੰਤ ਅਰਥ ਕੀਤੇ ਜਾਂਦੇ ਨੇ। ਇੱਕ ਤਾਂ ਇਹ ਅਰਥ ਕੀਤਾ ਜਾਂਦਾ ਹੈ ਨਾਰਾਇਣ, ਜਿਹੜਾ ਨਰਾਂ ਨਰਾਂ ਦੇ ਵਿੱਚ ਆਇਨ ਮਹਿਣੇ ਆਇਆ ਹੋਇਆ, ਜਿਸ ਨੂੰ ਚੌਪੀ ਸਾਹਿਬ ਬਾਣੀ ਆਖਦੀ ਹੈ ਕਿ ਘੱਟ ਘੱਟ ਕੇ ਅੰਤਰ ਕੀ ਜਾਣਤ। ਅਤੇ ਇੱਕ ਨਾਰਾਇਣ ਦਾ ਅਰਥ ਕੀਤਾ ਜਾਂਦਾ ਹੈ ਨਾਰਾਇਣ, ਜਿਸ ਦੇ ਅੰਦਰ ਜਿਹੜੀ ਅਵਿੱਦਿਆ ਅਗਿਆਨਤਾ ਰੂਪੀ ਰਾਤ ਨਹੀਂ, ਉਸ ਨੂੰ ਆਖਿਆ ਜਾਂਦਾ ਹੈ ਨਾਰਾਇਣ। ਸਤਿਗੁਰੂ ਜੀ ਆਖਦੇ ਨੇ ਐਸਾ ਜਿਹੜਾ ਪਰਮੇਸ਼ਰ ਵਾਹਿਗੁਰੂ ਪ੍ਰਾਣ ਆਧਾਰਾ, ਸਾਡੇ ਜਿਹੜੇ ਪ੍ਰਾਣ ਸਵਾਸ ਹਨ ਉਹਨਾਂ ਦਾ ਆਸਰਾ ਹੈ, ਸਾਡੇ ਜੀਵਨ ਸ਼ੈਲੀ ਨੂੰ ਚਲਾਉਣ ਦੇ ਲਈ ਪਰਮੇਸ਼ਰ ਵਾਹਿਗੁਰੂ ਜੀ ਸਹਾਇਤਾ ਕਰਨ ਵਾਲੇ ਹਨ। ਹਮ ਸੰਤ ਜਨਾਰੇ ਨਾਰਾ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਦੇ ਨੇ ਕਿ ਐਸੇ ਨਾਰਾਇਣ ਪਰਮੇਸ਼ਰ ਵਾਹਿਗੁਰੂ ਜੀ ਦਾ ਜਿਹੜਾ ਨਾਮ ਜਪਣ ਵਾਲੇ ਸੰਤ ਮਹਾਤਮਾ ਹਨ, ਹਰੀ ਦੇ ਜਨ ਹਨ, ਉਹਨਾਂ ਦੀ ਅਸੀਂ ਰੇ ਨਾਰਾ, ਉਹਨਾਂ ਦੇ ਚਰਨਾਂ ਦੀ ਧੂੜ ਹਾਂ, ਭਾਵ ਅਸੀਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਂਦੇ ਹਾਂ। ਕੈਸੇ ਸਾਡੇ ਗੁਰੂ ਸਾਹਿਬਾਨ ਹਨ, ਚਾਹੇ ਆਪ ਪਰਮੇਸ਼ਰ ਵਾਹਿਗੁਰੂ ਦਾ ਸਵਰੂਪ ਨੇ, ਪਰ ਫਿਰ ਵੀ ਆਪਣੇ ਗੁਰਸਿੱਖਾਂ ਨੂੰ, ਭਗਤਾਂ ਨੂੰ, ਸੇਵਕਾਂ ਨੂੰ ਆਪਣੇ ਤੋਂ ਵੀ ਵੱਡਾ ਦਰਜਾ ਦਿੰਦੇ ਨੇ। ਐਸਾ ਕੋਈ ਗੁਰੂ ਦੁਨੀਆ ਦੇ ਵਿੱਚ ਹੋਇਆ ਨਹੀਂ ਜਿਸ ਨੇ ਆਪਣੇ ਸੇਵਕਾਂ ਨੂੰ ਇਤਨਾ ਮਾਣ ਦੇ ਦਿੱਤਾ ਹੋਵੇ।
ਜਦੋਂ ਵੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਕਿਤੇ ਸਾਨੂੰ ਭਾਈ ਸ਼ਬਦ ਦੇ ਨਾਲ ਪੁਕਾਰਿਆ ਗਿਆ ਹੈ, ਕਿਤੇ ਅਸੀਂ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਨਾਲੇ ਸਾਨੂੰ ਉਪਦੇਸ਼ ਦਿੰਦੇ ਨੇ ਔਰ ਨਾਲ ਹੀ ਸਾਨੂੰ ਸਤਿਕਾਰ ਦਿੰਦੇ ਨੇ। ਸਾਧੋ ਮਨ ਕਾ ਮਾਨ ਤਿਆਗੋ, ਕਿ ਭਲੇ ਪੁਰਸ਼ੋ ਆਪਣੇ ਮਨ ਦਾ ਹੰਕਾਰ ਤਿਆਗ ਦੇਵੋ, ਐਸਾ ਗੁਰੂ ਦੁਨੀਆਂ ਦੇ ਵਿੱਚ ਹੋਇਆ ਨਹੀਂ। ਹਮ ਸੰਤ ਜਨਾ ਰੇ ਨਾਰਾ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਦੇ ਨੇ, ਅਸੀਂ ਸਾਧੂ ਮਹਾਤਮਾ ਦੇ ਚਰਨਾਂ ਦੀ ਧੂੜ ਹਾਂ। ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵਾਹਿਗੁਰੂ ਦੀ ਉਸਤਤ ਕਰਦੇ ਨੇ ਕਿ ਵਾਹਿਗੁਰੂ ਦਾ ਨਾਮ ਜਪਣ ਵਾਲਿਆਂ ਦੇ ਉੱਪਰ ਕੈਸੀ ਬਖਸ਼ ਹੁੰਦੀ ਹੈ, ਚਾਹੇ ਉਹ ਪਤਿਤ ਪਾਪੀ ਲੋਕ ਵੀ ਹੋਣ, ਉਹਨਾਂ ਨੂੰ ਵੀ ਵਾਹਿਗੁਰੂ ਦਾ ਜਿਹੜਾ ਨਾਮ ਹੈ ਉਹ ਪੁਨੀਤ ਪਵਿੱਤਰ ਕਰਨ ਵਾਲਾ ਹੈ। ਜਿਵੇਂ ਆਪਾਂ ਪਾਵਨ ਗੁਰਬਾਣੀ ਦੇ ਅੰਦਰ ਇਹ ਬਚਨ ਪੜ੍ਹਦੇ ਹਾਂ ਕਿ ਜਿਸ ਦੇ ਜੀਵਨ ਦੇ ਅੰਦਰ ਬਹੁਤ ਕਮਜ਼ੋਰੀ ਹੋਵੇ, ਜਿਸ ਦੇ ਜੀਵਨ ਦੇ ਅੰਦਰ ਕੋਈ ਵੀ ਪੁੱਛ ਗਿੱਛ ਕਰਨ ਵਾਲਾ ਨਾ ਹੋਵੇ, ਜੇਕਰ ਉਹ ਵੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪੇ ਤਾਂ ਉਹ ਵੀ ਦੇਵ ਗਤੀ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਪ੍ਰਕਾਰ ਸਤਿਗੁਰੂ ਜੀ ਆਖਦੇ ਨੇ, ਪਤਿਤ ਪੁਨੀਤ ਕਰ ਲੈਨੇ, ਵਾਹਿਗੁਰੂ ਦੇ ਨਾਮ ਨੇ ਜਿਹੜੇ ਪਾਪੀ ਲੋਕ ਸਨ ਉਹਨਾਂ ਨੂੰ ਵੀ ਪਵਿੱਤਰ ਬਣਾ ਦੇਣਾ ਕੀਤਾ। ਕਰ ਕਿਰਪਾ ਹਰ ਜਸ ਦੀਨੇ, ਇਸ ਪ੍ਰਕਾਰ ਪਰਮੇਸ਼ਰ ਵਾਹਿਗੁਰੂ ਜੀ ਨੇ ਕਿਰਪਾ ਕਰਕੇ, ਸਾਡੇ ਗੁਰੂ ਸਾਹਿਬਾਨਾਂ ਨੇ ਕਿਰਪਾ ਕਰਕੇ ਸਾਨੂੰ ਜਿਹੜਾ ਹਰੀ ਦਾ ਜਸ ਹੈ ਉਹ ਦੇ ਦੇਣਾ ਕੀਤਾ ਹੈ। ਪਾਰ ਬ੍ਰਹਮ ਕਰੇ ਬ੍ਰਤ ਪਾਲਾ, ਆਪਣੇ ਸੇਵਕਾਂ ਦੇ ਉੱਪਰ ਭਗਤਾਂ ਦੇ ਉੱਪਰ ਪਰਮੇਸ਼ਰ ਵਾਹਿਗੁਰੂ ਜੀ ਬ੍ਰਤ ਪਾਲਾ, ਬ੍ਰਤ ਪਾਲਣਾ ਕਰਨ ਵਾਲੇ ਨੇ, ਉਹਨਾਂ ਦੀ ਰੱਖਿਆ ਕਰਨ ਵਾਲੇ ਹਨ। ਸਦ ਜੀ ਸੰਗ ਰਖਵਾਲਾ, ਤੇ ਸਾਡੇ ਜੀਵਾਂ ਦਾ ਸਦਾ ਹੀ ਹਮੇਸ਼ਾ ਦੇ ਲਈ ਜਿਹੜਾ ਰਖਵਾਲਾ ਹੈ ਰੱਖਿਆ ਕਰਨ ਵਾਲੇ ਹਨ, ਪ੍ਰਤਪਾਲਾ ਪਾਲਣਾ ਕਰਨ ਵਾਲੇ ਹਨ। ਹਰ ਦਿਨ ਰੈਨ ਕੀਰਤਨ ਗਾਈਐ, ਐਸੇ ਪਰਮੇਸ਼ਰ ਵਾਹਿਗੁਰੂ ਨੂੰ ਨਾਂ ਭੁਲਾਉਂਦਿਆਂ ਹੋਇਆਂ ਹਰ ਦਿਨ ਰੈਨ, ਦਿਨ ਰਾਤ ਭਾਵ ਜਦੋਂ ਵੀ ਸਮਾਂ ਲੱਗੇ ਜਾਂ ਫਿਰ ਸਾਧੂ ਮਹਾਤਮਾ ਦੀ ਬਿਰਤੀ ਦੇ ਅਨੁਸਾਰ, ਕਿਉਂਕਿ ਇੱਕ ਵਾਰ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਦੇ ਜੀਵਨ ਦੇ ਅੰਦਰ ਉਹਨਾਂ ਨੇ ਬਚਨ ਆਖੇ ਨੇ ਕਿ ਗੁਰਸਿੱਖਾਂ ਨੂੰ ਬਸ ਦੋ ਤਿੰਨ ਕਰਮ ਕਰਨੇ ਚਾਹੀਦੇ ਨੇ, ਉਹ ਕਿਹੜੇ ਕਿਹੜੇ ਨੇ, ਜਾਂ ਤਾਂ ਸੇਵਾ ਕਰੇ ਜਾਂ ਗੁਰਬਾਣੀ ਪੜ੍ਹੇ, ਅਤੇ ਜੇ ਕੋਈ ਗ੍ਰਿਸ਼ਟੀ ਗੁਰਸਿੱਖ ਹੈ ਤਾਂ ਉਹ ਆਪਣੇ ਕੰਮ ਧੰਦੇ ਕਰੇ, ਜਦੋਂ ਇਹ ਤਿੰਨਾਂ ਕੰਮਾਂ ਤੋਂ ਵਿਹਲਾ ਹੋਵੇ ਉਦੋਂ ਸੌਂ ਜਾਵੇ, ਕਿਉਂਕਿ ਸੁੱਤਾ ਹੋਇਆ ਮਨੁੱਖ ਕਦੇ ਵੀ ਨਾ ਪੁੰਨ ਕਰਦਾ ਹੈ ਨਾ ਪਾਪ ਕਰਦਾ ਹੈ, ਕਿਉਂਕਿ ਮਨ ਦੀ ਸਾਡੀ ਹਾਲਤ ਇਸ ਪ੍ਰਕਾਰ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆ ਹੋ। ਜੇ ਕੋਈ ਇਹ ਆਖੇ ਕਿ ਮੈਂ ਆਪਣੇ ਮਨ ਨੂੰ ਸ਼ੁੱਧ ਕਰ ਲਵਾਂਗਾ, ਅਤੇ ਜੇ ਸਾਡਾ ਮਨ ਸ਼ੁੱਧ ਹੈ ਤਾਂ ਅਸੀਂ ਗੁਰੂ ਘਰ ਕੀ ਕਰਨਾ ਜਾ ਕੇ, ਇਹ ਮਨ ਕੋਈ ਖਿਡਾਉਣਾ ਨਹੀਂ। ਇਸ ਲਈ ਇਸ ਮਨ ਦੀ ਤਾਂ ਹਾਲਤ ਇੱਥੋਂ ਤੱਕ ਲਿਖੀ ਹੋਈ ਹੈ ਕਿ ਕਬਹੂੰ ਜੀੜਾ ਊਬ ਚੜ੍ਹਤ ਹੈ ਕਬਹੂੰ ਜਾਏ ਪਿਆਲੇ, ਇਸ ਦਾ ਇਹ ਹਾਲਤ ਹੈ, ਕਦੇ ਇਸ ਦੀ ਬਹੁਤ ਉੱਚੀ ਸੁਰਤ ਹੋ ਜਾਂਦੀ ਹੈ, ਕਦੇ ਬਹੁਤ ਨੀਵਾਂ ਚਲਾ ਜਾਂਦਾ ਹੈ। ਇਹ ਤਾਂ ਮਨ ਦੀ ਹਾਲਤ ਇਸ ਪ੍ਰਕਾਰ ਦੀ ਹੈ ਕਿ ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ, ਕਿ ਬੁਰਿਆਈ ਕਰਨ ਦੇ ਲਈ ਤਾਂ ਇਹ ਸ਼ੇਰ ਦਾ ਵੱਟਾ ਪੂਰਾ ਹੋ ਜਾਂਦਾ ਜਾਂ ਸ਼ੇਰ ਦੇ ਵਾਂਗ ਬਲਵਾਨ ਹੋ ਜਾਂਦਾ, ਜਾਂ ਫਿਰ ਮਨ ਦੀ ਹਾਲਤ ਤਾਂ ਇੱਥੋਂ ਤੱਕ ਲਿਖੀ ਹੈ ਕਿ ਇਹ ਜਿਹੜਾ ਮਨ ਹੈ ਇਸ ਦੇ ਸਭ ਤੋਂ ਵਿਦਵਾਨਾਂ ਨੇ ਜਿਹੜੀ ਤੇਜ਼ ਗਤੀ ਹੈ ਉਹ ਗੋਲੀ ਦੀ ਮੰਨੀ ਹੈ, ਅਤੇ ਵਿਦਵਾਨਾਂ ਦਾ ਇਹ ਕਥਨ ਹੈ ਕਿ ਇਸ ਮਨ ਦੀ ਜਿਹੜੀ ਗਤੀ ਹੈ ਗੋਲੀ ਦੇ ਨਾਲੋਂ ਵੀ ਤੇਜ਼ ਹੈ। ਸੋ ਇਸ ਪ੍ਰਕਾਰ ਸਤਿਗੁਰੂ ਜੀ ਆਖਦੇ ਨੇ ਕਿ ਐਸੇ ਮਨ ਨੂੰ ਵਸ ਕਰਨ ਦੇ ਲਈ ਔਰ ਪਰਮੇਸ਼ਰ ਵਾਹਿਗੁਰੂ ਦੇ ਸ਼ੁਕਰਾਨੇ ਵਜੋਂ ਹਰ ਸਮੇਂ ਜਸ ਗਾਉਣਾ ਕਰੀਏ। ਫਿਰ ਸਾਨੂੰ ਇਹ ਮਹਾਨ ਸਾਡੇ ਉੱਪਰ ਬਖਸ਼ਿਸ਼ ਹੋਵੇਗੀ ਕਿ ਪੁਨਾ ਪੁਨਾ ਜਿਹੜਾ ਵਾਰ ਵਾਰ ਜਨਮ ਲੈਣਾ ਮਰਨਾ, ਜਦੋਂ ਅਸੀਂ ਭਗਤਾਂ ਦੀ ਬਾਣੀ ਨੂੰ ਪੜ੍ਹਦੇ ਹਾਂ ਅਤੇ ਭਗਤਾਂ ਦੇ ਜੀਵਨ ਦੇ ਅੰਦਰ ਬਹੁਤ ਦੁੱਖ ਕਸ਼ਟ ਤਕਲੀਫਾਂ ਆਈਆਂ ਨੇ,
ਉਹਨਾਂ ਨੂੰ ਹਾਥੀ ਦੇ ਹੇਠਾਂ ਵੀ ਲਤਾੜਿਆ ਗਿਆ, ਜਿਵੇਂ ਭਗਤ ਕਬੀਰ ਸਾਹਿਬ ਜੀ ਨੂੰ ਗੰਗਾ ਦੇ ਵਿੱਚ ਵੀ ਸੁੱਟਿਆ ਗਿਆ। ਪਰ ਭਗਤਾਂ ਨੇ ਕਿਸੇ ਵੀ ਦੁੱਖ ਨੂੰ ਦੁੱਖ ਮੰਨਿਆ ਹੀ ਨਹੀਂ। ਪਰ ਜਦੋਂ ਭਗਤਾਂ ਦੇ ਸਾਹਮਣੇ ਜੰਮਣ ਅਤੇ ਮਰਨ ਦਾ ਦੁੱਖ ਸਾਹਮਣੇ ਆਇਆ ਤਾਂ ਉਸ ਵੇਲੇ ਭਗਤਾਂ ਨੇ ਵੀ ਬਾਹਾਂ ਉਤਾਂਹ ਕਰਕੇ ਪੁਕਾਰ ਕੀਤੀ ਪਰਮੇਸ਼ਰ ਵਾਹਿਗੁਰੂ ਨੂੰ ਕਿ ਹੇ ਪਰਮੇਸ਼ਰ ਵਾਹਿਗੁਰੂ ਜੀ, ਉਹ ਸਾਡਾ ਇੱਕ ਜਿਹੜਾ ਦੁੱਖ ਹੈ ਇਹ ਕੱਟ ਦੇਣਾ ਕਰੋ। ਉਹ ਕਿਹੜਾ ਹੈ? ਇੱਕ ਦੁੱਖ ਰਾਮ ਰਾਏ ਕੱਟ ਹੋ ਮੇਰਾ, ਅਗਨ ਦਹਿ ਅਰ ਗਰਭ ਬਸੇਰਾ। ਇਸ ਪ੍ਰਕਾਰ ਸਤਿਗੁਰੂ ਜੀ ਆਖਦੇ ਨੇ ਕਿ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਕਰਕੇ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਪੈਣਾ ਕਰੀਦਾ। ਜਿਸ ਦੇਵੈ ਪੁਰਖ ਵਿਧਾਤਾ, ਜਿਸ ਨੂੰ ਪਰਮੇਸ਼ਰ ਵਾਹਿਗੁਰੂ ਜੋ ਪੁਰਖ ਪਰਿਪੂਰਨ ਹੈ, ਵਿਧਾਤਾ ਪਾਲਣਾ ਕਰਨ ਵਾਲਾ ਹੈ, ਐਸਾ ਵਾਹਿਗੁਰੂ ਬਖਸ਼ਿਸ਼ ਦੇ ਦੇਣਾ ਕਰੇ। ਹਰ ਰਸ ਤਿਨ ਹੀ ਜਾਤਾ, ਉਹਨਾਂ ਨੇ ਹੀ ਜਿਹੜਾ ਰਸ ਆਨੰਦ ਹੈ, ਆਤਮਿਕ ਰਸ ਆਨੰਦ ਖੇੜਾ ਹੈ, ਉਸ ਨੂੰ ਜਾਤਾ ਮੈਨੇ ਜਾਣਨਾ ਕੀਤਾ ਹੈ। ਜਮ ਕੰਕਰ ਨੇੜ ਨਾ ਆਇਆ, ਹਰੀ ਵਾਹਿਗੁਰੂ ਦੇ ਜਸ ਗਾਉਣ ਦੇ ਨਾਲ ਜਿਹੜੇ ਜਮਦੂਤ ਨੇ ਉਹ ਵੀ ਨੇੜੇ ਨਹੀਂ ਆਉਂਦੇ। ਸੁਖ ਨਾਨਕ ਸਰਣੀ ਪਾਇਆ, ਇਸ ਪ੍ਰਕਾਰ ਸਰਨ ਦੇ ਵਿੱਚ ਪੈਣ ਕਰਕੇ ਜਿਹੜਾ ਸਦੈਵੀ ਕਾਲ ਦਾ ਸੁਖ ਹੈ ਉਸ ਦੀ ਪ੍ਰਾਪਤੀ ਹੋਣਾ ਕਰਦੀ ਹੈ। ਇਹ ਸਨ ਪਾਵਨ ਗੁਰਬਾਣੀ ਦੇ ਅਰਥ। ਵਿਚਾਰਾਂ ਕਰਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਆਪ ਸੰਗਤ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਆਪ ਸਰਬੱਤ ਗੁਰਸਿੱਖ ਸੰਗਤਾਂ ਨੂੰ ਭਗਤ ਰਵਿਦਾਸ ਜੀ ਪਾਵਨ ਦਿਹਾੜੇ ਦੀ ਖੁਸ਼ੀ ਦੇ ਅੰਦਰ ਪਾਵਨ ਸਥਾਨ ਵੱਲੋਂ ਔਰ ਬਾਬਾ ਲਾਲ ਸਿੰਘ ਜੀ ਦੇ ਵੱਲੋਂ ਬੇਅੰਤ ਵਧਾਈਆਂ ਜੀ। ਸਤਿਗੁਰੂ ਜੀ ਸਾਡੇ ਸਾਰਿਆਂ ਦੇ ਉੱਪਰ ਮਹਾਨ ਬਖਸ਼ਿਸ਼ ਕਰਨ ਕਿ ਅਸੀਂ ਭਗਤਾਂ ਦੀ ਬਾਣੀ ਨੂੰ ਪੜ੍ਹ ਕੇ, ਕਿਉਂਕਿ ਭਗਤ ਅਤੇ ਗੁਰੂ ਸਾਹਿਬਾਨ ਕੋਈ ਵੱਖਰੇ ਨਹੀਂ, ਉਹਨਾਂ ਦੇ ਸਾਰੀ ਇੱਕ ਸ਼ਮੂਲੀਅਤ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਬਣਿਆ ਹੈ। ਇਸ ਲਈ ਅਸੀਂ ਇਸ ਗੱਲ ਤੋਂ ਮੁਨਕਰ ਨਾ ਹੋਈਏ ਕਿ ਅਸੀਂ ਕੋਈ ਫਲਾਣੀ ਜਾਤੀ ਦੇ ਹਾਂ, ਅਸੀਂ ਕੋਈ ਹੋਰ ਹਾਂ। ਅਸੀਂ ਗੁਰਸਿੱਖੀ ਦੇ ਵਿੱਚ ਆ ਜਾਈਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣ ਜਾਈਏ। ਆਪ ਪਹਿਲਾਂ ਕੇਸਾਧਾਰੀ ਹੋਈਏ ਅਤੇ ਆਪਣੇ ਬੱਚਿਆਂ ਨੂੰ ਕੇਸਾਧਾਰੀ ਬਣਾਈਏ। ਇਸ ਦੇ ਨਾਲ ਹੀ ਅਸੀਂ ਭਗਤ ਸਹਿਬਾਨਾਂ ਦੀ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ। ਸੋ ਹੁਣ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ, ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।